फाड़िया डाकुआ ने फाड़िया ते हाथ मोया करके चले गए बड़े ध्यान ना सुनना। बाइबल दी जो स्टोरी सानू दसदी आ, ए बंदा टीचर एक सवाल कर रिहा यीशु मसीह दे लई। ए बंदा जिहड़ा सीगा ए यरूशलम नूं छड्ड के जरीहो दे वल जदों जा रिहा सीगा ते डाकुआ ने की कीता, नूं मारिया, मतलब शैतान ने इन्हां नूं मारिया, कुट्टिया, नंगा कर दिता, लाचार कर दिता, बीमार कर दिता। जदों रब दी हजूरी तों ए बाहर गया, बाहर जाण दे नाल की होया कि जदों असीं जदों इहदी 31 आयत नूं पढ़दे हां, पढ़िया मेरे नाल उच्ची आवाज़ नाल, की होया? स्वप्न नाल इक जज, देखो जिथे उहनूं हत्थ मोया करके शैतान सुट गया सीगा सबब दे नाल। सबब दा की अर्थ है बई? हिंदी च पढ़ो जरा, सबब दा मतलब की? सबब, सबब समूह दा मतलब, हां, अचानक, इमीजेंटली। ए इमीजेंटली किदां होया? जदके असीं देखदे हां हले थोड़ा ही समा पहला की होया सी, इत्थे जिहड़े डाकू सीगे उहनां दी दहशत सीगी, शैतान की दहशत सीगी। पर थोड़े ही समय बाद की हो गया? बड़े ध्यान नाल सुनना, थोड़े ही समय बाद सबब दे नाल इमीजेंटली की हो गया? एक जाचक आ गया। हालेलुया। देखो मान लो के 12-1 बजे का टाइम है, मोटरसाइकिल से किसी एहोजे रास्ते से जा रहे हैं जिते किसी का भी पैड़ा नहीं है, किसी का भी आना जाना नहीं है, है ना? लोग उस रास्ते से जाते ही नहीं, नेरे जा रहे उस रास्ते से अचानक थोड़ी बाइक खराब हो जाती है, अचानक थोड़ी बाइक खराब हो गई, स्टार्ट नहीं हो रही। बड़े ध्यान ना सुनना, थोड़ा मोटरसाइकिल खराब हो गया, तुसी उन्हें स्टार्ट करने की कोशिश कर रहे हो, अचानक इमीजेंटली जो 1 घंटा हो गया तुहानू उत्थे स्टार्ट करदे उन्हें स्टार्ट नहीं हो रहा, इमीजेंटली मोटरसाइकिल का मकैनिक उत्थे आ जाए तो तुसी की करोगे? हो साथ सा आ जाएगा, हुण मोटरसाइकिल स्टार्ट हो जाएगा, है ना? यही सोचोगे कि नहीं? यस सर नो? आगे देखिए सारे, साथ सा आ गया, हो और की हो जाएगा? मोटरसाइकिल स्टार्ट हो जाएगा कि असी इस विपता दे विचों की हो जाएंगे? ओ फ्लैक्स हो जाएंगे। पर अचानक जो मोटरसाइकिल वाले गल करोगे, भाई यार मेरे मोटरसाइकिल ठीक कर, ओ यार कहंदा मेरे को तो कोई वो जा रहे नहीं है, मैं किस तरह ठीक कर सकता, ऐसा मैं मुश्किल या चाबी पारना मेरे को कुछ नहीं, मुश्किल या मैं ठीक नहीं कर सकता, फिर उसे समय डिस्करेज हो। कोई आया भी ना आन दे बराबर, किन्ने लोग आमीन बोल रहे हैं? ये जो जाचक सिगा वो आया था सही समय ते, राइट समय ते, जो ओनू डाकू ने मारिया कुटिया सीगा सही समय ते जाचक आया। देखो कोई रब की हजूरी तो बाहर जाता हो सकता, कोई पादरी कोई पास्टर थोड़े को आवे तो तुसी कहो मेरे लिए प्रार्थना कर, मेरे चंगा कर, है ना? वो अपना पूरा जोर लावे, पूरा जोर लावे, कुछ ना होवे, कुछ ना होवे, ओ तुसी सोचना की होया यार, एवे रब की हजूरी चो बाहर निकल गए, क्यों शैतान दे हाथ पैना सीगा, है ना? ये बंदा भी ऐसे ही सोच रहा सी। देखो जाचक उत्थे आया, जो जाचक ने देखा कि बंदा सीरियस आ, ये बंदा तड़फ रहा आ, तो ओदे आले दुआले घूमया, घूमदे घूमदे मैं यार जे नूं चुक लिया तां इहने मेरे गल पै जाणे ने, मैं अपने कम चला। बड़े ध्यान नाल सुनना, ये बंदा यरूशलम तो जरीहो वल जा रहा सी, तां ये की होया? बीमार होया। पर ये जाचक कित्थे जा रहा सीगा? इहदा वे किहड़ा सीगा? ਇਹ ਜਿਹੜਾ ਜਾਚਕ ਸੀਗਾ ਇਹ ਕਿੱਧਰ ਜਾ ਰਿਹਾ ਸੀ? ਇਹ ਯਰੂਸ਼ਲਮ ਜਾ ਰਿਹਾ ਸੀਗਾ, ਜਾ ਕੇ ਜਰੀਹੋ ਨੂੰ ਜਾ ਰਿਹਾ ਸੀਗਾ। ਸਵਾਲ ਇੱਥੇ ਇਹ ਆਉਂਦਾ, ਦੇਖੋ ਜਾਚਕ ਜਦੋਂ ਅਸੀਂ ਪੁਰਾਣੇ ਨੇਮ ਦੇ ਵਿੱਚ ਵੇਖਦੇ ਹਾਂ, ਜਾਚਕਾਂ ਦਾ ਕੰਮ ਕੀ ਹੁੰਦਾ ਸੀਗਾ? ਕੀ ਕਰਦੇ ਸੀ ਜਾਚਕ? ਕੀ ਕਰਦੇ ਜਾਚਕਾਂ ਦਾ ਕੰਮ ਕੀ ਸੀਗਾ? ਜਦੋਂ ਅਸੀਂ ਲੇਵੀਆ ਦੀ ਕਿਤਾਬ ਦੇ ਵਿੱਚੋਂ ਪੜ੍ਹਦੇ ਹਾਂ, ਬਾਈਬਲ ਦੇ ਵਿੱਚ ਲਿਖਿਆ ਆ, ਜਿਹੜੇ ਜਾਚਕ ਸੀਗੇ, ਜਿਹਦਾ ਹਰੂਨ ਜਾਚਕ ਸੀਗਾ, ਹਰੂਨ ਪਰਮੇਸ਼ਵਰ ਦਾ ਦਾਸ ਜਿਹੜਾ ਸੀ ਉਹ ਜਾਚਕ ਸੀਗਾ। ਜਾਚਕ ਦਾ ਕੰਮ ਕੀ ਹੁੰਦਾ ਸੀਗਾ? ਜਾਚਕ ਦਾ ਕੰਮ ਹੁੰਦਾ ਸੀਗਾ ਕਿ ਜਿਹੜੇ ਲੋਕ ਭੇਟਾਂ ਲੈ ਕੇ ਆਉਂਦੇ ਸੀਗੇ, ਉਹਨਾਂ ਭੇਟਾਂ ਨੂੰ ਸਵੀਕਾਰ ਕਰਾਉਣਾ ਪਰਮੇਸ਼ਵਰ ਦੇ ਕੋਲੋਂ, ਪਰਮੇਸ਼ਵਰ ਦੇ ਕੋਲੋਂ
ਲੋਕਾਂ ਦੀਆਂ ਭੇਟਾਂ ਨੂੰ ਸਵੀਕਾਰ ਕਰਨਾ ਜਾਚਕਾਂ ਦਾ ਕੰਮ ਹੁੰਦਾ ਸੀਗਾ। ਪਰ ਇੱਥੇ ਇਹ ਜਿਹੜਾ ਜਾਚਕ ਸੀਗਾ ਇਹ ਯਰੂਸ਼ਲਮ ਨੂੰ ਜਾ ਰਿਹਾ ਸੀਗਾ ਔਰ ਯਰੂਸ਼ਲਮ ਦੇ ਵਿੱਚ ਕੀ ਕਰਨ ਜਾ ਰਿਹਾ ਸੀਗਾ, ਇਹ ਇਹੀ ਕੰਮ ਕਰਨ ਜਾ ਰਿਹਾ ਸੀਗਾ। ਬੋਲੋ ਆਮੇਨ, ਹਾਲੇਲੂਇਆ। ਇਹ ਪਰਮੇਸ਼ਵਰ ਦਾ ਦਾਸ ਕਹਿ ਸਕਦੇ ਹਾਂ, ਇਹ ਪਰਮੇਸ਼ਵਰ ਦਾ ਦਾਸ ਯਰੂਸ਼ਲਮ ਦੇ ਵੱਲ ਜਾ ਰਿਹਾ ਸੀਗਾ ਅਤੇ ਯਰੂਸ਼ਲਮ ਦੇ ਵਿੱਚ ਜਾ ਕੇ ਕੀ ਕਰਨਾ ਸੀਗਾ, ਰੱਬ ਦੀ ਭਗਤੀ ਕਰਨੀ ਸੀ, ਜੈ ਜੈਕਾਰ ਕਰਨੀ ਸੀ, ਆਰਾਧਨਾ ਕਰਨੀ ਸੀਗੀ, ਲੋਕਾਂ ਦੀਆਂ ਸੁੱਖਣਾ ਸੁੱਖਣੀਆਂ ਸੀਗੀਆਂ। ਪਰ ਕੀ ਹੋਇਆ, ਰਸਤੇ ਚ ਜਦੋਂ ਇੱਕ ਬੰਦੇ ਨੂੰ ਦੇਖਿਆ ਤੇ ਉਹਨੂੰ ਛੱਡ ਕੇ ਚਲੇ ਗਿਆ। ਬੜੇ ਧਿਆਨ ਨਾਲ ਸੁਣਨਾ, ਇਸ ਕਾਰਨ ਦੇਖੋ ਪਰਮੇਸ਼ਵਰ ਨੇ ਇਤਿਹਾਸ, ਯਿਸੂ ਮਸੀਹ ਨੇ ਇਤਿਹਾਸ ਨੂੰ ਕਿਉਂ ਖੋਲਿਆ ਕਿ ਜੇ ਤੂੰ ਵਾਕਈ ਪਰਮੇਸ਼ਵਰ ਦੇ ਵਚਨ ਨੂੰ ਸੁਣਦਾ ਆ, ਪਰਮੇਸ਼ਵਰ ਦੇ ਵਚਨ ਨੂੰ ਜਾਣਦਾ ਆ, ਤਾਂ ਅੱਜ ਤੂੰ ਸਿੱਖ ਲੈ ਤੇਰਾ ਸੱਚਾ ਗੁਆਂਢੀ ਕੌਣ ਹੈ, ਸੱਚਾ ਗੁਆਂਢੀ ਕੌਣ ਹੈ। ਦੇਖੋ ਇਸ ਬੰਦੇ ਦਾ ਸੱਚਾ ਗੁਆਂਢੀ ਨਾ ਤਾਂ ਜਾਚਕ ਹੋਇਆ ਜਿਹੜਾ ਰੱਬ ਦੀ ਹਜ਼ੂਰੀ ਦੇ ਵਿੱਚ ਜਾਂਦਾ ਸੀਗਾ, ਅਰੂਨ ਜਿਹੇ ਜਾਚਕਾਂ ਦੇ ਵਾਂਗ ਇਹ ਜਾਚਕੀ ਜੀਵਨ ਗੁਜ਼ਾਰਦਾ ਸੀਗਾ। ਇਹ ਵੀ ਇਹਦੇ ਮਨ ਦੇ ਵਿੱਚ ਵੀ ਦਇਆ ਨਹੀਂ ਆਈ, ਇਹਦੇ ਮਨ ਦੇ ਵਿੱਚ ਵੀ ਤਰਸ ਨਹੀਂ ਆਇਆ। ਇਹ ਡੁਪਲੀਕੇਟ ਜਾਚਕ ਸੀਗਾ, ਇਹ ਵਾਕਈ ਪਰਮੇਸ਼ਵਰ ਦੀ ਜਾਚਕਾ ਜਾਚਿਕਾ ਦੇ ਯੋਗ ਨਹੀਂ ਸੀਗਾ, ਇਹ ਡੁਪਲੀਕੇਟ ਜਾਚਕ ਸੀਗਾ। ਕਿਉਂਕਿ ਜੇ ਵਾਕਈ ਇਹ ਹਰੂਨ ਜਿਹਾ ਜਾਚਕ ਹੁੰਦਾ ਤਾਂ ਉਸ ਬੰਦੇ ਨੂੰ ਉਠਾਉਂਦਾ, ਉਹਦੇ ਜ਼ਖਮ ਨੂੰ ਸਾਫ਼ ਕਰਦਾ ਅਤੇ ਜਾਣਦਾ ਕਿ ਇਹ ਵੀ ਪਰਮੇਸ਼ਵਰ ਦਾ ਬੰਦਾ ਹੈ। ਇਹਨੇ ਗਲਤੀ ਜ਼ਰੂਰ ਕੀਤੀ ਆ, ਪਰ ਇਹਨੂੰ ਇੱਕ ਮੁੜਨ ਦਾ ਮੌਕਾ ਦੇਣਾ ਚਾਹੀਦਾ ਹੈ। ਹਾਲੇਲੂਇਆ, ਬੋਲੋ ਹਾਲੇਲੂਇਆ। ਅੱਛਾ, ਉਦਾਹਰਨ ਤੌਰ ਤੇ ਜੇ ਜਾਚਕ ਉੱਥੋਂ ਨੰਗਣ ਦੀ ਬਜਾਏ ਇਹਨੂੰ ਉਠਾ ਲੈਂਦਾ, ਇਹਨੂੰ ਖੜਾ ਕਰਦਾ, ਇਹਨੂੰ ਕਿੱਥੇ ਲੈ ਕੇ ਜਾਂਦਾ? ਉਹ ਬੋਲੋ ਯਰੂਸ਼ਲਮ ਨੂੰ ਲੈ ਕੇ ਜਾਂਦਾ, ਜਾ ਕੇ ਜਰੀਹੋ ਨੂੰ ਲੈ ਕੇ ਜਾਂਦਾ। ਹਾਲੇਲੂਇਆ, ਇਹਨੂੰ ਕਮਿੰਗ ਬੈਕ, ਇਹਨੂੰ ਬੈਕ ਲੈ ਕੇ ਜਾਂਦਾ, ਕਿਉਂਕਿ ਜਾਚਕ ਯਰੂਸ਼ਲਮ ਨੂੰ ਹੀ ਜਾ ਰਿਹਾ ਸੀਗਾ। ਬੋਲੋ ਆਮੇਨ, ਉੱਥੇ ਹੀ ਲੈ ਕੇ ਜਾਂਦਾ। ਪਰ ਉਹਨੇ ਉਹਨੂੰ ਦੇਖਿਆ ਤੇ ਉਹਨੂੰ ਕੀ ਛੱਡ ਕੇ ਚਲੇ ਗਿਆ ਕਿ ਮੈਂ ਨੀ ਇਹਨੂੰ ਚੱਕ ਸਕਦਾ। ਤੇ ਉਸ ਤੋਂ ਬਾਅਦ ਕੀ ਹੋਇਆ, ਪੜ੍ਹੀਏ ਜਰਾ। ਹਾਂ, ਇਸੇ ਤਰ੍ਹਾਂ ਇੱਕ ਲੇਵੀ ਵੀ ਉੱਥੇ ਪਹੁੰਚਿਆ। ਇੱਕ ਦੇਖੋ ਲੇਵੀ ਵੀ ਉੱਥੇ ਪਹੁੰਚਿਆ ਅਤੇ ਉਹਨੂੰ ਵੇਖ ਕੇ ਲਾਂਭੇ ਹੋ ਕੇ ਲੰਘ ਗਿਆ। ਹਾਲੇਲੂਇਆ, ਹਾਲੇਲੂਇਆ। ਦੇਖੋ ਲੇਵੀ ਆਇਆ, ਲੇਵੀ ਨੇ ਵੀ ਉਹਨੂੰ ਦੇਖਿਆ, ਆਲਾ ਦੁਆਲਾ ਘੁੰਮਿਆ ਤੇ ਉੱਥੋਂ ਲਾਂਭੇ ਹੋ ਕੇ ਲੰਘ ਗਿਆ। ਇਹ ਬੰਦਾ ਜਿਹੜਾ ਸੋਚਦਾ ਹੋਵੇਗਾ, ਇੱਕ ਮਿੰਟ ਦੇ ਲਈ ਤਾਂ ਇਹ ਵਿਚਾਰ ਆਇਆ ਹੋਵੇਗਾ ਕਿ ਯਰੂਸ਼ਲਮ ਨੂੰ ਛੱਡ ਕੇ ਮੈਂ ਠੀਕ ਹੀ ਕੀਤਾ। ਇਹ ਬੰਦੇ ਆ ਜਿਹੜੇ ਯਰੂਸ਼ਲਮ ਵਿੱਚ ਰਹਿੰਦੇ ਆ, ਇੱਕ ਮਿੰਟ ਲਈ ਸੋਚਦਾ ਹੋਵੇਗਾ ਕਿ ਥੋੜਾ ਜਿਹਾ ਤਾਂ ਮੈਂ ਲੱਗਦਾ ਠੀਕ ਹੀ ਕੀਤਾ, ਯਰੂਸ਼ਲਮ ਨੂੰ ਛੱਡ ਕੇ ਆ ਗਿਆ, ਭਾਵਾਂ ਮੈਂ ਇੱਥੇ ਤੜਫ ਰਿਹਾ ਆ। ਇਹ ਬੰਦੇ ਜਿਹੜੇ ਉੱਥੇ ਜਾ ਕੇ ਮੈਨੂੰ ਮਿਲਣੇ ਸੀਗੇ, ਇਹੀ ਜਾਚਕ ਲੇਵੀ ਉੱਥੇ ਰਹਿੰਦੇ ਸੀਗੇ, ਇੱਕ ਮਿੰਟ ਲਈ ਇਹ ਸੋਚਦਾ ਹੋਵੇਗਾ ਕਿ ਮੈਂ ਠੀਕ ਕੀਤਾ। ਪਰ ਫਿਰ ਵੀ ਇਹਦਾ ਧਿਆਨ ਜਿਹੜਾ ਸੀਗਾ ਆਪਣੇ ਕੱਪੜਿਆਂ ਦੇ ਵੱਲ, ਕਿ ਮੈਂ ਨਿਰਵਸਤਰ ਹਾਂ, ਮੈਨੂੰ ਕੋਈ ਕੱਪੜਾ ਦੇਵੇ, ਆਪਣੇ ਜ਼ਖਮਾਂ ਦੇ ਵੱਲ ਤੜਫਦਾ ਹੋਵੇਗਾ। ਪਰ ਇਹ ਸੋਚ ਰਿਹਾ ਸੀਗਾ ਜੇ ਜਾਚਕ ਆ ਗਿਆ ਥੋੜਾ ਜਿਹਾ, ਸਾਰੇ ਜਾਚਕ ਆ ਗਿਆ ਯਾਰ, ਹੁਣ ਮੈਨੂੰ ਉਠਾਵੇਗਾ। ਪਰ ਜਾਚਕ ਨੇ ਦੇਖਿਆ, ਉਹ ਵੀ ਛੱਡ ਕੇ ਚਲੇ ਗਿਆ, ਫਿਰ ਤੜਫਿਆ ਹੋਵੇਗਾ, ਚਲੋ ਕੋਈ ਗੱਲ ਨਹੀਂ, ਹੁਣ ਲੇਵੀ ਆ ਗਿਆ ਯਾਰ, ਹਾਲੇਲੂਇਆ, ਹੋ ਸਾ ਗਿਆ ਹੋ ਗਿਆ। ਤੁਹਾਨੂੰ ਪਤਾ ਬਾਈਬਲ ਦੇ ਵਿੱਚ ਲੇਵੀ ਕੀ ਕੰਮ ਕਰਦੀ ਸੀ? ਵਾਟ ਇਜ਼ ਵਰਕ ਲੇਵੀ? ਕੀ ਕਰਦੇ ਸੀ? ਹਾਲੇਲੂਇਆ, ਹਾਲੇਲੂਇਆ। ਮੰਨ ਲਓ ਕਿ ਲੇਵੀਆਂ ਦਾ ਕੰਮ ਕੀ ਹੁੰਦਾ ਸੀਗਾ ਕਿ ਕੋਈ ਭੇਟ ਲੈ ਕੇ ਆਉਂਦਾ ਆ, ਕੋਈ ਭੇਟ ਚੜਾਉਂਦਾ ਆ, ਕਿਉਂਕਿ ਪੁਰਾਣੇ ਨਿਯਮਾਂ ਦੀਆਂ ਭੇਟਾਂ ਜਿਹੜੀਆਂ ਅਲੱਗ ਤਰੀਕੇ ਦੀਆਂ ਸੀ, ਕਬੂਤਰਾਂ ਦੀਆਂ, ਬੱਕਰਿਆਂ ਦੀਆਂ, ਉਹ ਕੀ ਕਰਦੇ ਸੀ, ਭੇਟਾਂ ਚੜਾਉਂਦੇ ਸੀ, ਬਲੀਦਾਨ ਦਿੰਦੇ ਸੀ ਪਵਿੱਤਰ ਹਜ਼ੂਰੀ ਦੇ ਵਿੱਚ। ਲੇਵੀਆਂ ਦਾ ਵੀ ਕੰਮ ਇਹੀ ਹੁੰਦਾ ਸੀਗਾ, ਜਾਚਕੀ ਦਾ ਕੰਮ ਕਰਦੇ ਸੀਗੇ ਉਹ। ਹਾਲੇਲੂਇਆ, ਜਿਹੜੇ ਜਾਚਕ ਸੀਗੇ ਉਹ ਪਰਮੇਸ਼ਵਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਜਾ ਸਕਦੇ ਸੀਗੇ, ਲੇਵੀ ਜਿਹੜੇ ਸੀ ਪਵਿੱਤਰ ਹਜ਼ੂਰੀ ਤੋਂ ਥੋੜਾ ਜਿਹਾ ਬਾਹਰ ਰਹਿੰਦੇ ਸੀਗੇ।
ज्यादातर लेवियां दा काम हुंदा सीगा जिहड़ियां इजराइल दियां भेड़ां हन, इजराइली लोक हन, उन्हां दी सेवा करन। जिहड़े लेवी लोक सीगे ਉਹ ਪੁਰਾਣੇ ਨੇਮ ਦੇ ਵਿੱਚ ਇਜ਼ਰਾਈਲ ਘਰਾਣੇ ਦੀ ਸੇਵਾ ਕਰਦੇ ਸੀਗੇ। ਸੇਵਾ ਕਰਨ ਵਾਲੇ ਲੋਕ ਬੋਲੋ ਸਾਰੇ, ਕੀ ਕਰਨ ਵਾਲੇ? ਸਾਰਿਆਂ ਨੇ ਬੋਲਣਾ, ਕੀ ਕਰਨ ਵਾਲੇ? ਇਜ਼ਰਾਈਲ ਦਾ ਇਹ ਕਹਿ ਸਕਦੇ ਹਾਂ ਇਜ਼ਰਾਈਲ ਦੇ ਸੇਵਕ, ਇਜ਼ਰਾਈਲ ਦੀ ਸੇਵਾ ਕਰਨ ਵਾਲੇ ਜਿਹੜੇ ਲੇਵੀ ਲੋਕ ਸੀ, ਇਹਨੇ ਦੇਖਿਆ ਕਿ ਹੁਣ ਤਾਂ ਲੇਵੀ ਆ ਗਿਆ, ਹੁਣ ਤਾਂ ਮੇਰੀ ਹੈਲਪ ਹੋਵੇਗੀ ਹੋਵੇਗੀ। ਪਰ ਕੀ ਹੋਇਆ, ਲੇਵੀ ਨੇ ਵੀ ਦੇਖਿਆ ਬੰਦਾ ਜ਼ਿਆਦਾ ਸੀਰੀਅਸ ਆ, ਕਿਤੇ ਮਰ ਮੋਨਾ ਜਾਏ, ਮੇਰੇ ਸਿਰ ਦਾ ਕਤਲ ਪੈ ਜਾਏ। ਉਹ ਵੀ ਉੱਥੋਂ ਕੀ ਹੋ ਗਿਆ, ਦੇਖ ਕੇ ਉਹਨੂੰ ਚਲੇ ਗਿਆ। ਹਾਲੇਲੂਇਆ। ਆਪਾਂ ਵੀ ਕਈ ਵਾਰੀ ਅੱਧੇ ਕਰਦੇ ਹਾਂ, ਜੇ ਰੋਡ ਦੇ ਉੱਤੇ ਕੋਈ ਸੀਰੀਅਸ ਤੜਫਦਾ ਹੋਵੇ ਤੇ ਉਹਨੂੰ ਕਿੰਨੇ ਲੋਕ ਦੇਖਦੇ ਰਹਿੰਦੇ ਆ ਨਾ, ਕਿੰਨੇ ਲੋਕ ਗੱਡੀਆਂ ਦੇ ਸ਼ੀਸ਼ੇ ਲਾ ਲਾ ਕੇ ਦੇਖਦੇ ਆ ਕਿ ਹਲੇ ਜਿਉਂਦਾ ਹੀ ਆ, ਹਲੇ ਤੜਫ ਰਿਹਾ ਆ। ਕਿੰਨੇ ਲੋਕ ਆਲੇ ਦੁਆਲੇ ਭੀੜ ਹੁੰਦੀ ਆ, ਉਹਨੂੰ ਦੇਖਦੇ ਰਹਿੰਦੇ ਆ ਕਿ ਕਦ ਐਂਬੂਲੈਂਸ ਆਏ, ਕਦ ਪੁਲਿਸ ਵਾਲੇ ਆਣ, ਕਦ ਇਹਨੂੰ ਜਾ ਕੇ ਹੋਸਪਿਟਲ ਲੈ ਕੇ ਜਾਣ। ਪਰ ਕੋਈ ਵੀ ਉਹਨੂੰ ਹੱਥ ਲਾਉਣ ਦੀ ਕੋਸ਼ਿਸ਼ ਨਹੀਂ ਕਰਦਾ, ਕੋਈ ਵੀ ਨਹੀਂ ਸੋਚਦਾ ਕਿ ਅਸੀਂ ਇਹਨੂੰ ਉਠਾ ਕੇ ਕੀ ਕਰੀਏ, ਇਹਦੀ ਸੁਰੱਖਿਅਤ ਜਗ੍ਹਾ ਤੇ ਹੋਸਪਿਟਲ ਤੱਕ ਇਹਨੂੰ ਲੈ ਕੇ ਜਾਈਏ। ਸਾਰਿਆਂ ਦੇ ਮਨਾਂ ਦੇ ਵਿੱਚ ਕੀ ਹੁੰਦਾ, ਇੱਕ ਡਰ ਹੁੰਦਾ, ਜੇ ਅਸੀਂ ਚੁੱਕ ਲਿਆ ਇਲਜ਼ਾਮ ਸਾਡੇ ਸਿਰ ਆ ਜਾਣਾ, ਜੇ ਅਸੀਂ ਚੁੱਕ ਲਿਆ ਇਲਜ਼ਾਮ ਸਾਡੇ, ਵਿਚਾਰਾ ਬੰਦਾ ਤੜਫਦਾ ਤੜਫਦਾ ਆਪਣੇ ਆਖਰੀ ਸਾਹ ਤੋੜ ਦਿੰਦਾ ਆ। ਪਰ ਕੋਈ ਵੀ ਐਂਬੂਲੈਂਸ, ਕੋਈ ਪੁਲਿਸ ਵਾਲਾ ਟਾਈਮ ਸਿਰ ਨਹੀਂ ਪਹੁੰਚ ਪਾਉਂਦਾ। ਮੈਂ ਇੱਕ ਗੱਲ ਸੋਚਦਾ ਕਿ ਜੇ ਕੋਈ ਇਨਸਾਨ ਕਿਸੇ ਦੀ ਜਾਨ ਬਚਾ ਲੈਂਦਾ ਆ, ਕੀ ਉਹ ਉਹਦਾ ਦੁਸ਼ਮਣ ਹੋ ਜਾਂਦਾ ਆ? ਬੋਲੋ, ਕੀ ਕੋਈ ਇਨਸਾਨ ਕਿਸੇ ਦੀ ਹੈਲਪ ਕਰਦਾ ਕਿ ਉਹਦਾ ਉਹ ਦੁਸ਼ਮਣ ਹੋ ਜਾਂਦਾ, ਉਹਦਾ ਬੈਰੀ ਹੋ ਜਾਂਦਾ ਆ? ਜੇ ਅਚਾਨਕ ਉਹਦੀ ਜਾਨ ਬਚਾਉਂਦੇ ਬਚਾਉਂਦੇ ਉਹਦੀ ਜਾਨ ਚਲੇ ਜਾਂਦੀ ਆ, ਕਿ ਉਹ ਉਹਦਾ ਦੁਸ਼ਮਣ ਹੋ ਜਾਂਦਾ ਆ? ਬੋਲੋ, ਯੈਸ ਔਰ ਨੋ? ਜੇ ਉਹਦੀ ਜਾਨ ਬਚਾਉਂਦੇ ਬਚਾਉਂਦੇ ਉਹ ਡੈਡ ਹੋ ਜਾਂਦਾ, ਉਹ ਮਰ ਜਾਂਦਾ, ਕਿ ਉਹਦਾ ਦੁਸ਼ਮਣ ਹੋ ਜਾਂਦਾ? ਨਹੀਂ, ਬਲਕਿ ਸੱਚਾ ਪੜੋਸੀ ਤੇ ਸੱਚਾ ਗੁਆਂਢੀ ਉਹ ਹੁੰਦਾ ਆ ਜਿਹੜਾ ਉਹਨੂੰ ਉਸ ਜ਼ਖਮਾਂ ਤੋਂ ਆਜ਼ਾਦ ਕਰੇ, ਉਸ ਮਹਾਂਮਾਰੀ ਤੋਂ ਉਸ ਤੋਂ ਆਜ਼ਾਦ ਕਰੇ। ਸੱਚਾ ਗੁਆਂਢੀ, ਸੱਚੀ ਫੈਲੋਸ਼ਿਪ ਉਹਨੂੰ ਕਹਿੰਦੇ ਆ ਬਾਈਬਲ ਦੇ ਵਿੱਚ। ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ। ਦੇਖੋ, ਜਾਚਕ ਵੀ ਪਰਮੇਸ਼ੁਰ ਨੂੰ ਜਾਣਦਾ ਸੀਗਾ, ਲੇਵੀ ਵੀ ਪਰਮੇਸ਼ੁਰ ਨੂੰ ਜਾਣਦਾ ਸੀਗਾ, ਇਹ ਜਿਹੜਾ ਬਾਈਬਲ ਦਾ ਟੀਚਰ ਸੀਗਾ ਇਹ ਵੀ ਪਰਮੇਸ਼ੁਰ ਨੂੰ ਜਾਣਦਾ ਸੀਗਾ। ਇੰਨਾ ਕਾਫੀ ਨਹੀਂ ਹੁੰਦਾ, ਬੜੇ ਧਿਆਨ ਨਾਲ ਸੁਣਨਾ, ਖੁਦਾ ਦੇ ਲੋਕੋ, ਕੇਵਲ ਪਰਮੇਸ਼ੁਰ ਨੂੰ ਜਾਣਨਾ ਹੀ ਕਾਫੀ ਨਹੀਂ ਹੁੰਦਾ, ਬਾਈਬਲ ਨੂੰ ਪੜ੍ਹਨਾ ਹੀ ਕਾਫੀ ਨਹੀਂ ਹੁੰਦਾ, ਗੀਤ ਭਜਨ ਗਾਣਾ ਇਹ ਕਾਫੀ ਨਹੀਂ ਹੁੰਦਾ, ਬਾਈਬਲ ਨੂੰ ਪ੍ਰਚਾਰ ਕਰ ਲੈਣਾ ਕਾਫੀ ਨਹੀਂ ਹੁੰਦਾ, ਹਨਾ, ਆਰਾਧਨਾ ਕਰ ਲੈਣੀ, ਨੱਚ ਟੱਪ ਲੈਣਾ ਪਰਮੇਸ਼ੁਰ ਦੀ ਮਹਿਮਾ ਚ ਇਹ ਹੀ ਕਾਫੀ ਨਹੀਂ ਹੁੰਦਾ, ਚੰਗਿਆਈ ਪ੍ਰਾਪਤ ਕਰ ਲੈਣੀ ਇਹੀ ਕਾਫੀ ਨਹੀਂ ਹੁੰਦਾ। ਕਿਉਂ? ਆਲਰੇਡੀ ਅਸੀਂ ਦੇਖਦੇ ਹਾਂ ਜਿਹੜੇ ਜਾਚਕ ਹੁੰਦੇ ਸੀਗੇ, ਜਦੋਂ ਕੋਈ ਕੋਹੜੀ ਬੰਦਾ ਆਉਂਦਾ ਸੀਗਾ, ਉਹ ਕੋਹੜੀ ਆਪਣੇ ਹੱਥਾਂ ਵਿੱਚ ਇੱਕ ਭੇਂਟ ਲੈ ਕੇ ਆਉਂਦਾ ਸੀਗਾ, ਜਦੋਂ ਭੇਂਟ ਜਾਚਕ ਨਬੀ ਜਿਹੜਾ ਜਾਚਕ ਹੁੰਦਾ ਸੀਗਾ ਉਹ ਪਰਮੇਸ਼ੁਰ ਦੇ ਅੱਗੇ ਉਹਨੂੰ ਚੜਾਉਂਦਾ ਸੀਗਾ, ਤੇ ਕੋਹੜੀ ਨੂੰ ਚੰਗਿਆਈ ਦੇ ਵਾਸਤੇ ਪ੍ਰਾਰਥਨਾ ਕਰਦਾ ਸੀ ਗੋਡ ਦੇ ਅੱਗੇ। ਪੁਰਾਣੇ ਨੇਮ ਦੇ ਵਿੱਚ ਇਸ ਤਰ੍ਹਾਂ ਲਿਖਿਆ, ਅਤੇ ਜਦੋਂ ਤੱਕ ਕੋਹੜੀ ਸ਼ੁੱਧ ਨਹੀਂ ਹੋ ਜਾਂਦਾ ਸੀਗਾ ਉਹ ਜਿਹੜਾ ਜਾਚਕ ਸੀਗਾ ਉਹ ਪਰਮੇਸ਼ੁਰ ਦੇ ਅੱਗੇ ਪ੍ਰਾਰਥਨਾ ਕਰਦਾ ਸੀਗਾ, ਅਤੇ ਜਦੋਂ ਉਹ ਵਾਪਸ ਜਾਚਕ ਕੋਹੜੀ ਦੇ ਕੋਲ ਆਉਂਦਾ ਸੀਗਾ ਤਾਂ ਕੋਹੜੀ ਦਾ ਕੋਡ ਹਟਿਆ ਹੋਇਆ ਹੁੰਦਾ ਸੀਗਾ। ਬੋਲੋ ਆਮੇਨ। ਕਿੰਨੇ ਲੋਕ ਮੇਰੀ ਗੱਲ ਨੂੰ ਸਮਝ ਰਹੇ ਆ? ਹਾਲੇਲੂਇਆ। ਔਰ ਇੱਥੇ ਲਿਖਿਆ ਆ ਕਿ ਗੁਆਂਢੀ ਵੀ